वेलकम। हाँ कवे तेरा मैं कोबर सीधा कर लेना है। DC, one game and I have to go, DC. Okay, yes, one game only. You know my level. One game only. This guy here ran away from his punishment, bro. Finish. You finish. You run away from punishment. Why? No problem. उस दिन मेरे पेट में दर्द हो रही थी. You go. मैंने ਅਸੀਂ ਤੇ ਹੁਣੇ ਵੀ ਨਹੀਂ ਕਹਿ ਸਕਦੇ ਕਿਤੇ ਮੈਂ ਨਹੀਂ ਆ ਜਾਵੇ ਮੈਂ ਨਹੀਂ ਤੇ ਬੈਠਾ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਹੈਗੀ ਭਰਾ ਵਾਧੂ ਨੇ ਇੱਥੇ ਲਵ ਯੂ ਕੋਈ ਨਹੀਂ ਭਾਈ ਗੱਲ ਕਰ ਰਿਹਾ ਕਈ ਟਾਈਮ ਹੁੰਦਾ ਨਾ ਸਿੱਟ ਵਾਲਾ ਕੁਵੈਤੀ ਅਲ ਕੁਵੈਤੀ ਤੇਰੀ ਆ ਗੇਟਾ ਸਾਰੇ ਆਪਣੇ ਕੋਲ ਭਾਈ ਯਾਰ ਪ੍ਰੈਸ਼ਰ ਨਾ ਪਾਓ ਯਾਰ ਕਿਉਂਕਿ ਚਲੋ ਕਈ ਬੰਦੇ ਆਪਣੇ ਬੰਦਿਆਂ ਨੂੰ ਜਾਣਦੇ ਨੇ ਤਾਂ ਨਹੀਂ ਕਰਦੇ ਬਟ ਪਲੀਜ਼ ਸਾਰੇ ਪ੍ਰੈਸ਼ਰ ਨਾ ਪਾਓ ਪਲੀਜ਼ ਸਾਰੇ ਸਾਰੇ ਫਿਰਦੀ ਜਵਾਬ ਦੇ ਬੰਦੇ ਤੇ ਪ੍ਰੈਸ਼ਰ ਹੁੰਦੀ ਦਾ ਪਤਾ ਨਹੀਂ ਲੱਗਣਾ ਵੈਲਕਮ ਸ਼ਾਹ ਜੀ ਇੱਕ ਹੀ ਮੈਚ ਹੈ ਬਣਾਓ ਇਸ ਗੰਜੇ ਨੂੰ ਗੇਮ ਖੜਾ ਅਗਰੇਸ਼ੀ ਇਸ ਜੋਨੀ ਨੂੰ ਗੇਮ ਖੜਾ ਗੇਮ ਸਾਡਿਆ ਗੇਮ ਹੋ ਮੇਰਾ ਤਾਂ ਮਾਰਦਾ ਜਰਾ ਕਰ ਜੱਟਾ ਨਾਲ ਬਾਤੂ ਐਵੇਂ ਖੰਡੀ ਫਿਰਦੀ ਆ ਉਹ ਬੰਦੇ ਪੱਬ ਬੋਝ ਨਾ ਕਰੋ ਇਹ ਸ਼ਿਕਾਰੀ ਦੂਜੀ ਜੱਟ ਯਾਦ ਨਹੀਂ ਪੈਂਦੀ ਰੱਖਦੇ ਤੇਰਿਆਂ ਦੀ ਸੋਚ ਨਾ ਕਰੋ ਇਹਨਾਂ ਨਾਲ ਬਾਤੂ ਐਵੇਂ ਖੰਡੀ ਫਿਰਦੀ ਆ ਰੋਂਗੇ ਉਹ ਬੰਦੇ ਪੱਬ ਬੋਝ ਨਾ ਕਰੋ ਪਹਿਲੇ ਆ ਸ਼ਿਕਾਰੀ ਦੂਜੀ ਜੱਟ ਯਾਦ ਨਹੀਂ ਪੈਂਦੀ ਰੱਖਦੇ ਤੇਰਿਆਂ ਦੀ ਸੋਚ ਨਾ ਕਰੋ ਛੇ ਸਮਾਂ ਬੰਦੇ ਰੂਹਾਂ ਕੱਢਦੀ ਹੱਸਣਾ ਖਾਂਦੇ ਗੋਲਡ ਬਲੱਕ ਦੀ ਉਹ ਸ਼ੁਰੂਆਤ ਹੁੰਦੀ ਦਾ ਪਤਾ ਨਹੀਂ ਲੱਗਣਾ ਮਾਰ ਮੋਟੀ ਜਾਨ ਮਾਰ ਮੋਟੀ ਜਾਨ ਖੇਡ ਮੋਟੀ ਜਾਨ ਖੇਡ ਮੋਟੀ ਜਾਨ ਬੰਦੇ ਨਰਕਾਂ ਤੋਰੇ ਪਰ ਮਹਿਗ ਬੱਲੀਏ ਛੁੱਟਦੇ ਸਾਡਾ ਹੀ ਹੈ ਯਾਰ ਮੈਂ ਜੱਟ ਦਾ ਮਨ ਬਦਾਨ ਨਾ ਪੜ ਟੈਟੂ ਛਾਪੇ ਨੇ ਬੰਦੇ ਨਰਕਾਂ ਤੋਰੇ ਪਰ ਮਹਿਗ ਬੱਲੀਏ ਨਾ ਬਚਿਆ ਨਾ ਛੁੱਟਦੇ ਸਾਡਾ ਹੀ ਹੈ ਤੇ ਸਵਾਇਗ ਬੱਲੀਏ ਜੋੜ ਕੇ ਰੱਖ ਬੰਬਰ ਮੱਖੇਰੀ ਸਾਰੀਆਂ ਨਸੀਬ ਮੁਰਸ਼ਿਦਾ ਇਹ ਅਸੀਂ ਨੇੜੇ ਕਰਦੇ ਪਰ ਮਦਾਨੇ ਕੋਈ ਹਲਾ ਦੇ ਇੱਕ ਵਾਰੀ ਬਿਲਕੁਲ ਆ ਨਹੀਂ ਲੱਗਣਾ ਓ ਡੈਵਲਾਂ ਦੇ ਨਾਲ ਨਾ ਖੇਡ ਨਾ ਕਰੋ ਨਾ ਬਠਿਆ ਨਾ ਆਇਆ ਨਹੀਂ ਤੇਰੀਆਂ ਖੇਡਾਂ ਸ਼ੇਰ ਦਾ ਪੁੱਤਰ ਸਾਡੇ ਬੇਬਰਾ ਟੱਪੇ ਕੇ ਬੱਲੀਏ ਇਹ ਬੜੀ ਫਸੀ ਏ मेरे तो ध्यान कराया गेम बड़ी फसी तू खेड़ना करो वारदात हुंदी दा पता नहीं लगना कैवला दे नाल तू खेड़ना करो एक एक बंदा जोड़िए बंदा एक बंदा ला लिया छोटी सावन बैठ जा बैठ जा दिन बैठ जी बदाम
Just one game. ਇਹਨੂੰ guys. ਤੈਨੂੰ ਪਿੰਡ ਜੀ ਦੇ ਵਿੱਚ ਮੈਦਾਨ ਦੇ ਆਟੇ ਵਾਂਗ ਗੁੱਪੀਆਂ ਗੁੰਨਿਆ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ ਲਾ ਸਕੇ ਦੁਨੀਆ ਦੇ ਸਿਲਕ ਮਰ ਗਏ ਨੀ ਮੈਂ ਮੂੰਹ ਸੇ ਪਿੰਡ ਔਲਾਦ ਨੀ ਅੜਕੀ ਆ ਗਈ ਦੀ ਜੱਟ ਦੇ ਸਿਰਾ ਤੋਂ ਨਾ ਲਾਵੇ ਦੁਨੀਆ ਡੀਸੀਏ ਹਾਂਜੀ ਹਾਂਜੀ ਤੂੰ ਇਹਨੂੰ ਕਹਿ ਮੈਂ ਉਹਨਾਂ ਨੂੰ ਕਿਹਾ ਸੀ ਬੈਸਟ ਆਫ 3 ਹੈ ਉਹਨੂੰ ਤੂੰ ਕਹਿ ਇਹ ਪੰਜਾਬੀ ਚ ਕਹਿ ਮੇਰੇ ਨਾਲ ਗੱਲ ਹੋਈ ਸੀ ਇਹਨੂੰ ਜਾਣ ਨਹੀਂ ਦੇਣਾ ਆਹੋ ਨਹੀਂ ਅਲੀ ਪਾਰਟਸ ਥੈਂਕ ਯੂ ਨੈਕਸਟ ਕਰ ਦੋ ਨਾ look 15,000 you can't do shit finish you finish this man you finish DC this man you finish DC this guy ran No away from his problem. punishment bro yesterday Yes, yes, Everyone- that's every Lion Terminator. punishment. okay one and one everyone dropped Terminator's name in the chat Hercules my brother I'm yes serious, yes bro. 1-0 Sawa. सही हुई है जमा Johnny, it's a lion 1-0. battle. So if we win this game, he's gonna send us a lion. No, bro, listen no. Johnny me talk DC best of 3 one See, match told this guy, I'm not a little kid, bro. If he wants to battle me, bring some smoke, bro, and tell him to do his punishment from yesterday, bro. we are here when you play with him So one and one he will do it Manny, ਉਹਨੂੰ ਕਹਿ ਸੀ ਪਹਿਲਾਂ ਗੱਲ ਕੀਤੀ ਬੈਸਟ ਆਫ 3 ਦੀ ਮੈਂ ਨਹੀਂ Johnny, ਕਿਹਾ मैं आपे कर देना मैं आपे कर Johnny, देना look, told him to respect Kill the him, I'm points gonna and tell do him the now, punishment from yesterday, bro. he always do he never run away for Yeah, punishment bro. he Wallah, always do I've got the recording. I'll play it right now if you want. I've got the whole recording. ਆਂਦਾ okay ਕਿ but ਕੱਲ punishment ਕਰ ਕੀਤੀ ਨਹੀਂ ਤੁਸੀਂ ਚਲੇ Wallah, he ran away. I'm saying- ਉਹ ਮੇਰਾ ਮੈਚ ਹੀ ਨਹੀਂ ਲੱਗਾ ਇਹਦੇ ਨਾਲ ਪਹਿਲਾਂ He ran away yesterday, bro. He didn't respect the points, bro. I swear to God, he ਉਹ didn't. ਮੇਰਾ ਤਾਂ I ਮੈਚ ਹੀ swear ਲੱਗਾ to God. ਕਦੀ Wallah, he he ran never away. played with you before He hasn't played with me. Him and what's his name? What's the other guy? The one that he always joins and talks shit. What's ਉਹ his ਕਿਤੇ name? ਲੱਗਾ ਹੋਣਾ 4 ਚ ਮੈਨੂੰ ਕੀ ਪਤਾ ਲੱਗਿਆ ਕਿ ਨਹੀਂ ਜਰਾ he's the one guy he's the same Ah. face like a Pattlo and Yeah. his name I yes didn't no my Him and his Seriously? friend. Him and his friend. Johnny. Ahmed. Yeah, Him and man. Ahmed. Him and Ahmed went like this. Kino They gaya? went like Kino? this, Manny. Manny, you know me, bro. You know Yeah. me, Manny. If Yes, I I do. lose, I'll do my punishment, bro. You know me. Yeah. This guy and Ahmed, they both went like this. They froze. They acted as if they were frozen, and they left the game, bro. Okay, brother, but he's the good one. Believe me, he's not like that. He's the Okay, number look. one. Okay, I'm not gonna. I know how he is. He doesn't do his punishment. I'm gonna respect you and DC, and I'm gonna leave, bro. no, All right? thank you. But Johnny, one more, brother. One more. One I'm more. not doing. I don't want to hear. I don't want to battle him, bro. He's not on my level, bro. Straight up. I'll be honest. Yeah, with you. Don't say that. Don't say that, brother. He's my brother Nah, too. bro. Don't say that. When he Please. does his Johnny, punishment, I'll come back. Okay, what was his punishment? look, when you play one and one game, you can tell first, like, hey, I don't want to play. You can do a punishment. Now you leave the Manny, I'll rather leave and I'll come join you guys later and I'll explain to you what happened yesterday because it's too much right now. All right? ਕੀ ਆਂਦਾ ਪਿਆ I don't want to put this pressure on my people right now. ਇੱਕ ਗੇਮ ਕਹਿੰਦਾ punishment ਨਹੀਂ ਕੀਤੀ Nothing but respect. ਉਹ ਮੈਚ ਨਾ ਖੇਡ ਓਕੇ ਜਾ ਭਾਈ ਤੂੰ ਜਾ ਤੂੰ Okay, ਜਾ all right, Johnny. ਬਾਏ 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 ਫਰੈਂਡ See you, bro. ਉਹ ਕਿਹੜੀ ਦੇ ਨਾਲ ਕਿਹਦੇ ਮੈਚ ਲੱਗਾ ਇਹਦੇ ਨਾਲ मैं ਉਹਨੂੰ ਆਪੇ ਕਹਿ ਕਹਿੰਦਾ ਦਿੰਦਾ ਅਹਿਮਦ ਸੰਨੀ ਸੀ ਕਹਿੰਦਾ ਤੁਸੀਂ ਭੱਜ ਗਏ ਸੀ ਉਹ ਅਹਿਮਦ ਸੜੀ ਦੇ ਨਾਲ ਉਹ ਭਾਈਜਾਨ ਨੂੰ ਪਤਾ ਨਹੀਂ ਇਹਦੇ ਨਾਲ ਲੱਗਾ ਵੀ ਇੱਕ ਨਹੀਂ ਮੈਚ ਮੈਂ ਕਿਹਾ ਉਹ ਭੱਜਦਾ ਨਹੀਂ ਹੈਗਾ ਮੈਂ ਕਿਹਾ ਕੋਈ ਹੋਰ ਆਣਾ ਮਿਸਟਰ ਪਤਲੂ ਸੇਮ ਆਈਡੀਆ ਸੇਮ ਫੇਸ ਹੈ ਕਹਿੰਦਾ ਨਹੀਂ ਇਹੀ ਸੀ ਅਹਿਮਦ ਸੰਨੀ ਦੇ ਨਾਲ ਗੁੱਡ ਪੁਸ਼ ਯਾਰ ਮੁੰਡੇ ਹੋ ਯਾਰ ਤੂੰ ਹੌਲੀ ਚਲਾ ਲਾਲਾ 140 पे जा रहा हूं 140 ਤੇ ਵਿਦਾਇਮ ਦੇ ਕੇ ਆਹੋ ਕੀ ਕਹਿੰਦਾ ਸਾਨੂੰ ਕਿਹੜੀ ਏਡੀ ਕਾਲੀ ਬਾਉ This happened 2 weeks back. Okay. ਕਹਿੰਦਾ 2 ਵੀਕਾਂ ਪਹਿਲੇ ਦੀ ਗੱਲ ਆ ਉਹ ਪਤਾ ਨਹੀਂ ਫਿਰ ਲੱਗਾ ਹੋਣਾ ਕਿਤੇ ਭਾਈ ਮੈਂ ਤੈਨੂੰ ਪਤਾ ਸਾਰੀਆਂ ਪਰੇਸ਼ਾਨਾਂ ਕਰਨਾ ਨਹੀਂ ਜੋਨੀ ਠੀਕ ਹੈ ਵੈਸੇ ਮੁੰਡਾ ਉਹ ਕਰਦਾ ਅੱਛਾ ਹੈ ਚਲੋ ਕੋਈ ਗੱਲ ਨਹੀਂ ਜੋਨੀ ਹਾਂ ਨੈਕਸਟ ਟਾਈਮ ਤੇ ਹਾਂ ਯਾਰ ਗੁੱਡ ਗੇਮ ਚਲੋ ਕੋਈ ਗੱਲ ਨਹੀਂ ਠੀਕ ਹੈ ਜੀ ਪਹਿਲੀ ਉਹ ਕੋਈ ਨਹੀਂ ਜਾ ਕੇ ਇਹਨੂੰ ਕਦੀ ਇਹਨੂੰ ਮਾਰਾਵਾਂਗਾ ਸ਼ੇਰ ਕਈ ਜਾ ਕੇ ਕੋਈ ਰੋਲਾ ਕੋਈ ਗੱਲ ਨਹੀਂ ਕਰ ਦਿਓ ਠੀਕ ਹੈ ਪਰ ਮੇਰੇ ਦੇਹ ਚ ਨਹੀਂ ਹੈ ਲੇਕਿਨ ਮਾਰ ਦਾਂਗਾ ਸ਼ੇਰ ਜਾ ਕੇ ਕੋਈ ਰੋਲਾ ਸ਼ੇਰ ਦੀ ਕਿਹੜੀ ਗੱਲ ਹੈ ਯਾਰ ਸ਼ੇਰ ਦੀ ਕਾਦੀ ਗੱਲ ਹੈ ਪਿੰਡ ਸ਼ੇਰ ਸਾਡੇ ਯਾਰ ਇੰਨੇ ਸ਼ੇਰ ਮਾਰਦੇ ਨੇ ਕਿਉਂ ਨਹੀਂ ਏ ਥੈਂਕ ਯੂ एवरीवन एक एक बंदे का शुक्रिया मेरी जान गेम ਦੀ ਚਾਸ ਆਈ ਹੈ ਲੇਕਿਨ ਬੰਪਰ ਜੋੜ ਕੇ ਖੇਡੇ ਨੇ ਬੰਦੇ ਆ ਮਜ਼ਾ ਆਇਆ ਮਜ਼ਾ ਐਮ ਤੇ ਆਇਆ ਸਨੈਪ ਵੱਜ ਗਏ ਨੇ ਕਿੱਥੇ ਇੱਥੇ ਹੀ ਆ, ਜਾਣਾ ਕਿੱਥੇ ਵੇ ਇੱਥੇ ਥੈਂਕ ਯੂ ਇੱਥੇ ਹੀ ਆ ਭਾਈ ਯਾਰ ਕਿੱਥੇ ਜਾਣਾ
ਓਏ ਯਾਰ ਵੇਖੋ ਕੋਈ ਰੈਪ ਰੂਪ ਖਵਾ ਦਿਓ ਮੈਨੂੰ ਯਾਰ, ਮੈਂ ਭੁੱਖ ਨਾ ਮਾਰਨਾ ਪਿਆ, ਨਾਸ਼ਤਾ ਵੀ ਨਹੀਂ ਕੀਤਾ ਯਾਰ। राइट साइड पे किधर? लाला पंप आ रहा है किधर? 2 मीटर पे राइट साइड में। ਆਹੋ ਕੋਈ ਰੈਪ ਰੂਪ ਖਵਾ ਯਾਰ ਭਾਈ। अरे नहीं हम सारे करो। नहीं हम नहीं कर रहे भाई, हम Hi. ऐसा ਹੈ ਵਿਕਟੋਰੀਆ थैंक यू। Hi. ਬਸ ਕੁੜੀ ਤੁਹਾਨੂੰ Hi, ਲੱਭੀ DC. ਨਹੀਂ। ਹਾਂ ਇੱਧਰ ਤੈਨੂੰ ਅਸੀਂ ਨਹੀਂ ਨਜ਼ਰ ਪਏ ਆਉਂਦੇ ਡੀਸੀ ਤੇ ਉਹਦਾ ਤੁਹਾਨੂੰ ਨਹੀਂ। ਸੋਹਣਾ ਆ ਮੈਂ ਸੋਹਣਾ ਤੁਸੀਂ ਜਿਆਦਾ ਖੋਤੇ ਤਾਂ ਥੋੜਾ ਭਾਈ ਕਿਹੜੇ ਪਾਸ He ਥੋੜੇ will send you one lion. He said he will come like next time and he will send you one lion. ਕੌਣ ਹੈ ਜੋਨੀ ਹੈ ਆ ਗਿਆ ਤਾਂ ਰੋਡ ਤੇ। ਆਇਆ ਉਹਦੀ ਦੀਪਕਾਰੀ ਆਈਡੀ ਆਈ ਹੈ ਜੋਨੀ ਦੀ, तो ਉਹਨੂੰ ਮੈਂ ਕਿਹਾ ਵੀ next Thank you for the heart me. ਆ ਉਹਨੂੰ ਕਿਹਾ ਮੈਂ ਮਾਰ ਦਾਂਗਾ ਕੋਈ ਰੋਲਾ ਨਹੀਂ। ਵਿਕਟੋਰੀਆ ਕਿਹੜੀ ਗੱਲ ਹੈ ਕੈਨ ਯੂ Yeah. ਕਮ You ਬੈਕ can do your punishment. Yeah. ਅਸੀਂ ਇੱਕ ਫੇਰ ਦੇ ਪਿੱਛੇ ਆਪਣੀ ਇੱਜ਼ਤ ਕਿਉਂ ਖਰਾਬ ਕਰੀਏ ਭਾਈ ਕਿਉਂ ਜੀ? ਉਹ ਫੋਟੋ ਸੋਹਣੀ ਲੱਗਦੀ ਬੁੱਢੀ ਥੋੜੀ ਖਲੋ ਜਾ ਮੈਂ ਕਿਸੇ ਨੂੰ ਲੈਣਾ ਸਬਰ ਰੱਖੀ। ਇਹ ਵੇ ਚੋਰੀ ਦੇ ਕੋਈ 4000 ਬੰਦਾ ਬੈਠੇ ਹੀ, ਕੱਟਾ ਹੀ ਆਪਣਾ ਬੜਾ ਵੱਡਾ ਕੱਟਾ ਹੀ। ਉਹਨੇ ਕੀ ਥੀ punishment? ਚੌਧਰੀ ਭਰਾ ਨੂੰ Love you, yaar. Love you. ਲਾਲ 1 ਮਿਲੀਅਨ ਕਰ ਦੇ He will do it. ਚੌਧਰੀ Yeah, yeah. 1 ਮਿਲੀਅਨ ਕਰ ਦੇ ਸਾਰੇ ਲਿਖੋ ਦੇਖਦਾ ਪਿਆ ਇੱਥੇ। ਹਾਂ ਚੌਧਰੀ 1 ਮਿਲੀਅਨ ਕਰ ਦੇ नहीं वो रैप चलेगा। ਸ਼ਾਹ ਜੀ ਵੈਲਕਮ ਸ਼ਾਹ ਜੀ ਆਏ ਨੇ। दादा ਚੌਧਰੀ 1 ਮਿਲੀਅਨ ਕਰ ਦੇ ਅੱਜ ਤੇਰੇ ਕਰਕੇ ਸਨਾਈਪ ਨਹੀਂ ਮਾਰਿਆ ਆਏ ਲਵ ਐਡ ਯੂ ਕਰੋ ਕਿਸੇ ਨੂੰ ਯਾਦ ਕੋਈ ਨਹੀਂ ਆ ਰਿਹਾ। ਨਹੀਂ ਇਹ ਉਹ ਸਾਰਾ ਦੂਜਾ ਵਰਕਾ। ਮੈਨੀ ਸਟਾਈਲ ਆ ਪਾਵੇ ਹਨੀ ਮੇਰੀ ਜਾਨ ਥੈਂਕ ਯੂ ਸੋ ਮਚ ਹਨੀ ਭਾਈ। ਓਏ Love you, ਹਨੀ ਭਾਜੀ ਮੇਰੇ ਤੇ ਗੁੱਸਾ ਕਰੀ ਬੈਠਾ ਹੈ ਭਰਾਵਾ ਕਾਹਦੇ ਤੇ? ਉਹਨੇ ਨਹੀਂ ਉਹ ਗੁੱਸਾ ਨਹੀਂ ਉਹਦਾ 36 ਲੈਵਲ ਝੋਣਾ ਸੀ ਉਹ ਤਾਂ ਖੇਡ ਰਿਹਾ ਹੈ। ਨਹੀਂ ਓਏ ਮੇਰੇ ਨਾਲ ਨਾ ਬਾਕਸ 'ਚ ਬੈਠੇ ਹੀ ਗਿਆ ਨਹੀਂ ਭਾਜੀ ਇਹ ਗਲੇ 'ਚ ਚੱਲਣ ਦਾ ਬੰਦਾ ਆਪੇ ਡਿੱਗ ਪੈਂਦਾ ਪਤਾ ਹੈ ਮੈਨੂੰ, ਮੈਂ ਵੀ ਬੜੀਆਂ ਬਰੋਡਾਂ ਤੋਂ ਡਿੱਗਿਆ ਅੱਜ ਕਾਲ ਤੋਂ। ਹੈ ਓਏ ਮੈਂ ਵੀ ਬੜੀਆਂ ਕਾਲਾਂ ਤੇ ਗਿਆ, ਮੈਂ ਵੀ ਡਿੱਗ ਪੈਣਾ ਟਾਈਮ 2-3 ਮਿੰਟ ਬਾਅਦ ਆਪ ਹੀ। 2-3 ਮਿੰਟ ਹੀ ਹਾਂ ਉਹ ਤੇ ਉਹਨਾਂ ਨੇ ਲੈਵਲ ਹੋਣਾ ਨਾ, ਉਹ ਤਾਂ ਮੈਨੂੰ ਪਤਾ ਸਾਰੇ ਉਹਨਾਂ ਲੈਵਲ ਇੱਥੇ ਹੀ ਕੀਤੇ ਨੇ ਆਪਣੀ ਬਰੋਡ ਦੀ ਨਾ। ਉਹ ਲਿਆਵਾਂ ਉਹ ਕੁੜੀ ਵਿਕਟੋਰੀਆ ਨੂੰ ਕਿ ਲੈਣਾ ਵਿਕਟੋਰੀਆ ਰਹਿਣ ਦੇ ਕੋਲ ਲਿਆ ਫੜ ਕੇ ਮੈਂ ਇੱਕ ਹੀ ਮੈਚ ਖੇਡਣਾ ਫਿਰ ਮੈਂ ਬੰਦ ਕਰਾਵਾਂ। और जॉनी फ्री है, ਉਹਨੂੰ ਕਿਹਾ ਤਾਂ ਹੈ ਮੈਂ ਵੀ punishment ਇੱਕ ਮੈਚ ਹੋਰ ਖੇਡ ਲੈ, ਉਹ ਆਈ ਥਿੰਕ ਆ ਰਿਹਾ ਮੇ ਬੀ, ਆਈ ਡੋਨਟ ਨੋ। ਜੌਨੀ ਵਾਹ ਖੜਾ Pattlo in the house. ਏ ਵੇਖੋ ਇਹ ਤੁਹਾਡੀ ਅੱਖਾਂ ਸਾਹ ਮਸਲੀਓ, ਓਏ ਮੇਰੇ ਚੈੱਕ ਕਰੋ, ਓਏ ਮਸਲੀਓ ਚੈੱਕ ਕਰੋ ਸਾਡਾ ਓਏ ਉਹ ਤੁਹਾਡੀ ਤੇਰੀ ਆਵਾਜ਼ ਆਵਾਜ਼ ਬੰਦ ਬੰਦ ਹੋ ਗਈ ਓਏ ਤੇਰੀ ਆਵਾਜ਼ ਬੰਦ ਆਡੀ ਹੋ ਗਈ ਹੈ ਕਿੰਨੇ ਕਿਤੇ ਨੇ ਮੋਹਿਲ ਚੌਧਰੀ ਦਾ ਸੱਟਾ ਚੈੱਕ ਕਰੋ ਭਾਈ ਜਰਾ ਉਸ ਮੋਹਿਲ ਚੌਧਰੀ ਅੱਜ ਜਾਏ ਸਾਡੀ ਬਰੋਡ ਤੇ ਪਤਲੂ ਆ ਗਏ ਚੈੱਕ ਕਰੋ ਭਾਈ ਚੈੱਕ ਕਰ ਲੋ ਆਈ ਲਵ ਯੂ ਥੈਂਕ ਯੂ ਹਾਏ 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 ਵਾਹ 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 ਮਿਸਟਰ ਪਤਲੂ ਸਾਹਿਬ ਚੈੱਕ ਕਰੋ ਤੁਹਾਡੀ ਅੱਖਾਂ ਦੇ ਸਾਹਮਣੇ ਚੌਧਰੀ ਮਲਚੇ ਬ੍ਰਾਂਡ ਦੀ ਬਰੋਡ ਤੇ ਮਿਸਟਰ ਪਤਲੂ ਇਨ ਦਾ ਹਾਊਸ ਹਾਏ ਹਾਏ ਚੈੱਕ ਕਰੋ ਮਸਲੀਆਂ ਤੁਹਾਡੀ ਐਸੀ ਦੀ ਤੈਸੀ ਹੋਏ ਇਹਨਾਂ ਮਸਲੀਆਂ ਦੀ ਐਸੀ ਦੀ ਤੈਸੀ ਇਹ ਮਸਲੀ ਕਹਿੰਦੇ ਚੌਧਰੀ ਮੱਛੇ ਬ੍ਰਾਂਡ ਦੀ ਬਰੋਡ ਤੇ ਵਿਊ ਨਹੀਂ ਆਂਦੇ ਓਏ ਮਸਲੀਓ ਚੈੱਕ ਕਰੋ ਇਹਨਾਂ ਮਸਲੀਆਂ ਦੀ ਐਸੀ ਦੀ ਤੈਸੀ ਹੋਏ ਓਏ ਮਸਲੀਓ ਨਿਕਲ ਜਾਓ ਆਹ ਚੈੱਕ ਕਰੋ ਓਏ ਮਸਲੀਓ ਤੁਹਾਡੀ ਐਸੀ ਦੀ ਤੈਸੀ ਮਸਲੀ ਓਏ ਨਾ ਮਸਲੀਆਂ ਦੀ ਇਹ ਮਸਲੀ ਕਹਿੰਦੇ ਚੌਧਰੀ ਮੱਛੇ ਬ੍ਰਾਂਡ ਦੀ ਲਾਈਵ ਤੇ ਵਿਊ ਨਹੀਂ ਆਂਦੇ ਨਿਕਲੋ ਮਸਲੀਓ ਤੁਹਾਡੀ ਐਸੀ ਦੀ ਤੈਸੀ ਹੋਏ ਚੈੱਕ ਕਰ ਪਤਲੂ ਸਾਹਿਬ ਥੈਂਕ ਯੂ ਯਾਰ ਠੀਕ ਠਾਕ ਤੁਸੀਂ ਸੁਣਾਓ। ਤੁਹਾਨੂੰ ਖਾਸ ਕਰਕੇ ਸਾਡੇ ਚੌੜੀਆਂ ਪਰਲੀਆਂ 5-7 ਕੁਰਸੀਆਂ ਤਰੋੜਦੀ ਦੀਆਂ ਨੇ ਇੰਨੀ ਦੇਰ ਨੂੰ ਕੁਰਸੀਆਂ ਚੁੱਕ ਕੇ ਦੱਸੋ ਓ ਬੱਲੇ ਮੇਰਾ ਬੱਬਰ ਓਏ ਆ ਮਸਲੀਓ ਚੈੱਕ ਕਰੋ ਓਏ ਰੋਡ ਬਲਾਕ ਕਰਦੇ ਜਰੀ ਰੋਡ ਬਲਾਕ ਓ ਬੱਲੇ ਚੈੱਕ ਕਰਨਾ ਮਸਲੀਆਂ ਦੀ ਐਸੀ ਦੀ ਤੈਸੀ ਓਏ ਓ ਤੁਹਾਡੀ ਆ ਜਰਾ ਨਿਕਲੋ ਸਾਰੇ ਮਸਲੀ ਪਰ ਫੜੋ ਚੈੱਕ ਕਰੋ ਕੌਣ ਹੈ ਓਏ ਚੈੱਕ ਕਰੋ ਕੌਣ ਰੋਡ ਤੇ ਓਏ ਫ੍ਰੀ ਓ ਫ੍ਰੀ ਚੈੱਕ ਕਰੋ ਇਹਨਾਂ ਮਸਲੀਆਂ ਦੀ ਐਸੀ ਦੀ ਤੈਸੀ ਕਹੋ ਮਸਲੀਓ ਨਿਕਲੋ ਮਸਲੀਓ ਤੁਹਾਡੀ ਐਸੀ ਦੀ ਤੈਸੀ ਓਏ ਇਹਨਾਂ ਮਸਲੀਆਂ ਦੀ ਐਸੀ ਦੀ ਤੈਸੀ ਓਏ ਓ ਤੁਸੀਂ ਸਾਰੇ ਰਲ ਕੇ ਪਾਉਂਦੇ ਹੋ ਮਿਸਟਰ ਪਤਲੂ ਨੂੰ ਘੇਰਾ ਚੈੱਕ ਕਰ ਇਹਨਾਂ ਮਸਲੀਆਂ ਦੀ ਐਸੀ ਦੀ ਤੈਸੀ ਚੈੱਕ ਕਰ ਉਹ ਚੈੱਕ ਕਰ ਹੋਰ ਜੀ ਪਤਲੂ ਸਾਹਿਬ ਕੀ ਹਾਲ ਏ ਇੱਕੋ ਦਾ ਉਹ ਕੱਪ
ਆਇਓ ਆਇਓ ਸਾਰੇ ਆਇਓ ਸਾਰੇ ਆਇਓ ਸਾਰੇ ਆਇਓ ਸਾਰੇ ਆਇਓ ਚੈੱਕ ਕਰ ਚੌਧਰੀ ਮੰਚੇ ਬ੍ਰਾਂਡ ਦੀ ਲਾਈਵ ਤੇ ਅੱਜ ਚੈੱਕ ਕਰ ਮੈਂ ਤੇਰਾ ਚੈੱਕ ਕਰ ਰਿਹਾ ਨਾ ਮਸਲੀਆਂ ਦੀ ਐਸੀ ਦੀ ਤੈਸੀ ਰਿਕਾਰਡਿੰਗਾਂ ਲਾ ਕੇ ਸੈਂਡ ਕਰ ਦਿਓ ਏ ਚਾੜ ਦੇ ਫਾਰ ਯੂ ਦੇ ਚੈੱਕ ਕਰ ਲੈਣ ਬਣਾਓ ਲੈਣ ਬਣਾਓ ਲੈਣ ਬਣਾਓ ਲੈਣ ਬਣਾਓ ਤੁਹਾਨੂੰ ਵੀ ਦੇਗਾ ਹਾਏ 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 ਤੁਮ ਸਮਝਦੇ ਕੀ ਬਾਤ ਕਰਦੇ ਹੋ ਚੈੱਕ ਕਰੋ ਮਸਲੀਓ ਮੈਂ ਕਿਹਾ ਬਹੁਤ ਵਧੀਆ ਨਾ ਮਸਲੀ ਭਾਵੇਂ ਬੱਲੇ ਬੱਲੇ ਐਡ ਹੋ ਗਿਆ ਪਰ ਬੱਚਿਆਂ ਦੀ ਮੁੱਦਿਆਂ ਲੱਗ ਗਈਆਂ ਤੁਹਾਡੇ ਕੋਲ ਫਿਰ ਸਹੀ ਗੱਲ ਕਰੋ ਯਾਰ ਨਾ ਮਸਲੀਆਂ ਦੀ ਐਸੀ ਦੀ ਤੈਸੀ ਓਏ ਚੈੱਕ ਕਰ ਓਏ ਚੈੱਕ ਕਰ ਨਾ ਮਸਲੀਆਂ ਦੀ ਐਸੀ ਦੀ ਤੈਸੀ ਆ ਫੜ ਓਏ ਇਹ ਆ ਚੈੱਕ ਕਰ ਓ ਕੋ ਸਮਝਦੇ ਰਹੋ ਸੱਟੋ ਬੱਲੇ ਮੇਰਾ ਕੀ ਕਹਿ ਰਹੇ ਮਾਨੇ ਭਾਈ अब नीचे बंदे कह रहे हैं भी फ्री दे रहे हैं मैं क्या फैन है ना ता करके दे ਹਾਂ ਸਾਰੇ ਟੈਪਿੰਗ ਸਾਰੇ ਟੈਪਿੰਗ ਚੈੱਕ ਕਰ ਕੋਈ ਗੱਲ ਨਹੀਂ ਆ ਜਾ ਇੱਕ ਮੈਚ ਚੈੱਕ ਕਰ ਓਏ ਚੈੱਕ ਕਰ ਹਾਏ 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 ਓਏ ਚੈੱਕ ਕਰ ਬੱਲੇ ਮੈਚ ਆਇਆ ਨਹੀਂ ਮੇਰੇ ਹੱਲੇ ਆ ਜਾ ਆ ਗਿਆ ਤੁਹਾਡਾ ਨੈਟ ਥੋੜਾ ਸਲੋ ਹੈ ਚੁੱਕੋ ਕੋਈ ਗੱਲ ਨਹੀਂ ਖੇਡ ਦਾ ਤੁਹਾਡਾ ਹੈਲੋ ਹਾਂਜੀ ਮਨਾਸੀ ਸਾਰਾ ਕੁਛ ਹੈ ਸਾਰਾ ਕੁਛ ਆ ਮੈਚ ਆਇਆ ਨਹੀਂ ਰਿਹਾ ਮੈਂ ਜਾ ਨਹੀਂ ਰਿਹਾ ਇਹ ਮੈਂ ਉਸ ਮਸਲੇ ਤੁਹਾਡਾ ਨੈਟ ਸਲੋ ਹੈ ਮੈਚ ਮੇਰੇ ਲਾਇਆ ਨਹੀਂ ਹੈ ਇਹਨਾਂ ਮਸਲੀਆਂ ਦੀ ਐਸੀ ਦੀ ਪੈਸੀ ਹਾਂਜੀ ਹਾਂਜੀ ਮੈਂ ਭਾਜੀ ਮੈਂ ਜਾ ਨਹੀਂ ਰਿਹਾ ਮੇਰੇ ਰਾਤੀ ਕੁਝ ਨਹੀਂ ਬਚਣਾ ਮੈਚ ਉਹ ਬੜਾ ਹੈ ਜੋ ਕੁਛ ਅੱਜ ਆ ਗਿਆ ਨਾ ਸਾਨੂੰ ਬੜਾ ਕੁਛ ਬਚ ਗਿਆ ਹੈ ਇਹ ਜੋ ਕੁਛ ਸਾਡੇ ਕੋਲ ਆ ਗਿਆ ਨਾ ਸਾਨੂੰ ਬੜਾ ਕੁਛ ਬਚੇਗਾ ਇਹ ਹੁਣ ਮੈਚ ਭੇਜੋ ਦੁਬਾਰਾ ਜ਼ਰਾ ਇੱਕ ਵਾਰੀ ਕੱਟ ਕੇ ਜ਼ਰਾ ਇੱਕ ਮੈਚ ਲੱਖੇ ਲੋ ਜ਼ਰਾ ਯਾਰ ਕੀ ਬਾਤ ਹੈ ਯਾਰ ਇਹ ਜੋ ਕੁਛ ਸਾਡੇ ਕੋਲ ਆ ਗਿਆ ਨਾ ਸਾਨੂੰ ਪਤਾ ਸਾਨੂੰ ਕੀ ਬਚਣ ਦੇ ਆ ਆਈ ਲਵ ਯੂ ਮੈਂ ਕਿਹਾ ਤੋਨ ਨਹੀਂ ਚਾੜ ਛੜੀ ਮੈਚ ਨਹੀਂ ਮੇਰੇ ਨਾਲ ਆਇਆ ਯਾਰ ਹਲੇ ਤੁਸੀਂ ਮੈਚ ਭਾਈ ਆਇਆ ਨਹੀਂ ਹਲੇ ਦਾ ਇਹ ਆ ਗਿਆ ਰੇ ਆ ਗਿਆ ਮੈਂ ਬਤਾ ਗਿਆ ਓਏ ਹੋਏ ਕੈਂਸਲ ਹੋ ਗਈ ਓਏ ਹੋਏ ਫੇਰ ਕੈਂਸਲ ਹੋ ਆਇਆ ਸੀ ਇਹ ਚੱਕੋ ਆ ਗਈ ਉਹ ਲੱਗ ਗਈ ਉਹ ਮੈਂ ਲੱਗ ਸਾਰੇ ਟੈਪਿੰਗ ਕਰ ਦਿਓ ਗਾੜੀਆਂ ਨਾਮ ਚੱਲਿਆ ਤੇਰੀ ਓਏ ਨਿਕਲੋ ਮਸਲਿਓ ਓਏ ਇਹ ਆਹਾ ਆਏ ਚੱਕੋ क्योंकि पतलू भाजी के फैन ने चलो ठीक यार तो प्यार चेक कर रिकॉर्डिंग चलो कोई भी चेक कर बड़ी गल है यार गाड़ी आना हो ले अगले का रिजेक्ट है ਇਹਨਾਂ ਮਸਲੀਆਂ ਦੀ ਐਸੀ ਦੀ ਤੈਸੀ ਓਏ चलदा अगले ऐसी खुशी करके फ्री सारे ਨੂੰ देना ਬੱਲੇ ਮੇਰੇ ਸ਼ੇਰਾਂ ਦੇ ਓਏ ਉਧਰ ਚੈੱਕ ਕਰ ਓਏ ਚੌਧਰੀ ਮੰਚੇ ਬ੍ਰਾਂਡ ਦੀ ਬਰੋਡ ਤੇ ਪਤਲੂ ਮਿਸਟਰ ਪਤਲੂ ਇਨ ਦਾ ਹਾਊਸ ਉਹਨੇ ਆਪਣੀ ਵਜ੍ਹਾ ਤੋਂ ਫ੍ਰੀ ਮਾਲ ਵੰਡਿਆ ਤੁਸੀਂ ਉਧਰ ਸਪੋਰਟ ਕਰ ਦਿਓ ਸਾਰੇ बिल्कुल सारे चले जाओ प्लीज अदर भी चले जाओ जितने भी पैसे सारे भावे जो मर्जी एनीथिंग जितना मर्जी जितना ਇਹਦੀ ਆਵਾਜ਼ ਪਾਉਣੀ ਬੰਦ ਹੋ ਗਈ ਆਵਾਜ਼ ਆਉਣੀ ਬੰਦ ਹੋ ਗਈ ਤੇਰੀ ਉਸਤਾਦ ਹਾਂ ਆਵਾਜ਼ ਬੰਦ ਹੋ ਗਈ ਤੇਰੀ ਹਾਂਜੀ ਮੈਂ ਤੇਰਾ ਰਿਕਾਰਡਿੰਗ ਕੀਤੀ ਉਹਦਾ ਵੀਡੀਓ ਬਣਾਈ ਆ ਮਸਲੀਆਂ ਦੇ ਬਾਰੇ ਓਏ ਖਿੱਚ ਖਾਓ ਖਾਓ ਉਹ ਬੜੀ ਦੂਰੋਂ ਲਿਆ ਦੇ ਹਾਏ ਕਰ ਯਾਰ ਇਹ ਚੈੱਕ ਕਰੋ ਫ੍ਰੀ ਉਹ ਮੇਲੇ ਉਹ ਮੇਲੇ ਚੱਕ ਬਾਬਾ ਜੀ 5000 ਬੰਦਾ ਚੌਧਰੀ ਮਨਸ਼ਾ ਬ੍ਰਾਂਡ ਦੀ ਲਾਈਕ ਦੇ ਵਿੱਚ ਹਾਏ ਅੱਜ ਕਿੱਦਾਂ ਕਿਸਮਤ ਉਹ ਭਾਈ ਗਰ ਸਾਨੂੰ ਬੰਦੀਤਾ ਨਾ ਮਰਾਦਾਂ ਹੁੰਦੀਆਂ ਨੇ ਵੀਰੇ ਹਾਂਜੀ ਇਹ ਬੜੀ ਖੁਆਇਸ਼ ਸੀ ਅਲਹਮਦੁਲਿल्लाह ਸਾਰੇ ਜਾਓ ਇੱਕ ਮਿੰਟ ਵਾਸਤੇ ਪਤਲੂ ਨਾਲ ਨਾਗਾ ਸਾਡਾ ਵੀਰ ਭਰਾ ਬੱਬਰ ਸ਼ੇਰ ਸ਼ਹਜ਼ਾਦਾ ਚੈੱਕ ਕਰ ਇਹ ਕੋਡੂ ਦੀਆਂ ਦਵਾਵਾਂ ਲੱਗੀਆਂ ਨਹੀਂ ਸਾਰੇ ਫ੍ਰੀ ਸਾਰਿਆਂ ਨੂੰ ਫ੍ਰੀ ਤੇ ਭਾਈ ਜਾਨ ਚੈੱਕ ਕਰੋ ਓਏ ਯਾਰ
ਆਏ ਹਾਏ ਹਾਏ ਆਏ ਹਾਏ ਸਾਰੇ ਫੜ ਫੜੋ ਫੜੋ ਖਾਓ ਅੱਜ ਬਾਛੋ ਇਹ ਤੁਹਾਡੀ ਅੱਖਾਂ ਦੇ ਸਾਹਮਣੇ मैंने फॉलो कर लिया ओ कल्ले मिस्टर पतलू दे आई लव यू हाय हाय थैंक यू भाई यार भाई मिस्टर पतलू मैंने आपको बचपन से ही फॉलो किया हुआ है ये बल्ले मेरे वाला खाओ खाओ बड़ी दूरों ले आंदे ने भाई ने सारे भैन भरा टैपिंग करो लव यू दादा ओए आगे बच गई आयो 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 ओ बल्ले मेरे वीरां दे ओए ना मसल ओ पढ़ो कौन चले कौन किधर कौन देख गया ओए आगे बच गया मिल ओ ये हाँ ਪੀਜ਼ਾ ਲੱਭਣਾ ਤਾਜ਼ਾ ਪੀਜ਼ਾ ਕੇ ਸੈਂਡਵਿਚ ਵੀ ਆਏ ਸੈਂਡਵਿਚ ਠੰਡਾ ਕਰੋ ओ बल्ले मेरे शिर ताज़ा कितनी देर ओ भाईजान देखो चेक करो ओ फॉलो कर लो ਏ ਬਿਟੂਆ ਪੀਣੀ ਆ अच्छे ले लेना पतलू फड़ो बड़ी दूरों ले आंदे ने पतलू भाई एक बार जरा कर दियो मनछे ब्रांड नु सारे बंदे पिंड वाले फॉलो कर दियो सारे एक बार बात ला दे जरा एक जरा पिंड वाले ने जरा कह दे जरा खुश हो गया फॉलो कर लो यार मेरे यार को फॉलो कर लो सारे बंदे कहो करो फोटो नु भाजी नु फॉलो करो यार इधर फोन लगी जी हां सारे टैपिंग बल्ले गरम ने काम गरम ने ले भाई चेक करो चेक कर लो भाई आई लव यू पतलू भाई पतलू भाजी बिग रिस्पेक्ट बिग लव ना मसलियां दिया कुछ मसली कहते हैं मंचे ब्रांड दे यार बूढ़े बड़ा कहो बड़ी दूरों ले आते ने सारे भैन भरा पिंड कर दे थले सारे भैन ਤੁਹਾਨੂੰ ਵੀ ਦਈਏ कैसे आप ठीक है बड़े ने आगे ਤੁਹਾਡੀ ਅੱਖਾਂ ਸਾਹਮਣੇ मिस्टर पतलू चौधरी मनसे ब्रांड मैं जरा तस्वीर खींच ला मैं भाई लाग बना नहीं ऐसी बना लेगा कोई भी 50,000 पूरा कर दो सर और बताएं नहीं वो निकलन नहीं जी बाजी मैं उसको पता बाजी शॉपर में डालने हैं और आप काम से अंदर लेके जाने हैं जी बाजी थैंक यू यार बहुत ਯਾਰ ਸਾਰਾ ਦਾ ज्यादा फुल कर रहा मैं 2 4 6 7 8 9 10 ये साडे गुरु ने ना करया करो बंदा अच्छा नहीं लगता उंज भी तुसीं किसी नूं अजकल अच्छे नहीं लग रहे मैं उसदा इधर ध्यान मेहरबानी तुहाडी इधर करने तुहाडी ना करया करो पिंडां जा के तुसीं आंदे मैनूं नवाज शरीफ कहो ये मेरे नाल ही मेहरबानी है तुहाडी मेरे साथ ही सारे भैन भरा ਇਹ ਮਸੱਲੀ ਪਤਾ ਕਿਹਨੂੰ ਕਹਿ ਰਿਹਾ ਹਾਂ ਮੈਂ ਤੁਹਾਨੂੰ ਪਤਾ ਕਿਹਨੂੰ ਤੁਹਾਨੂੰ ਕਹਿ ਰਿਹਾ ਮੈਂ गैमलर है ਇਹ ਇਹਨਾਂ ਨੂੰ ਮਸੱਲੀ ਕਹਿ ਰਹੇ ਜਿਹੜੇ ਸਾਡੇ ਨਾਲ ਪੰਗੇ ਲੈ ਰਹੇ ਨੇ ਇੱਥੇ ਹਾਏ ਹਾਏ ਆਈ ਲਵ ਯੂ ਤੁਹਾਨੂੰ ਨਹੀਂ ਪਤਾ ਹਲੇ भाई अच्छा है मौसम अभी अच्छा हुआ है हाँ, हाँ। पहले नॉर्मली था ਯਾਰ ਚੈੱਕ ਕਰ ਲਓ ਭਾਈਜਾਨ ਚੈੱਕ ਕਰ ਲਓ ਓਕੇ ਕਰ ਸਾਰੇ ਭੈਣ ਭਰਾ ਟੈਪਿੰਗ ਕਰੋ 2 जब एक्साइटेड ਹੁੰਦਾ ਨਾ ਮੂੰਹ ਚੋਂ ਕੁਛ ਨਾ ਕੁਛ ਨਿਕਲ ਜਾਂਦਾ ਬਟ ਕੋਈ ਗੱਲ ਨਹੀਂ आपने इस बात की टेंशन नहीं लेनी भला क्या बात है ये हम रोज फ्रेश घी इस्तेमाल करते हैं माशाल्लाह घर में सब ठीक है प्राइस को तरह 5 डेढ़ आ गया ना भाई लव यू सारे अलग अलग लो जी चेक कर लो ਤੁਹਾਡੀ ਅੱਖਾਂ ਦੇ ਸਾਹਮਣੇ माशाल्लाह ਥੈਂਕ ਯੂ ਲਿਲੀ अल्लाह ताला खुश हेलो जी रखे ये केचप इसमें डाल दूंगे लहरा शापर में डालना आमीन थैंक यू सो मच बहुत थैंक यू बहुत शुक्रिया बहुत मेहरबानी लिली थैंक यू बेबी सब दोस्त हैं अल्लाह ताला उनको भी खुश रखे मेरी यार दुआ है वो आप अल्लाह ताला खुश रखे सबको मेरी दुआ है आप भी खुश Sorry. रहिए No, it's okay. You did good. Thank you. You pushed me to top. ਜੀ ਵੇਖ ਸਕਦੇ ਹੋ ਤੁਹਾਡੀ ਅੱਖਾਂ ਦੇ ਸਾਹਮਣੇ ਆਹਾ ਆਹਾ हाँ जी उस्ताद जी ਹਾਂ ਹਾਂ ਮੈਂ ਤੁਹਾਨੂੰ ਨਹੀਂ ਕਹਿ ਰਿਹਾ ਵਿੱਚ ਗਲਤ ਕਮੈਂਟ ਕਰਦੇ ਨੇ ਹਾਂ ਜੀ I love him that ਮੈਂ ਕਿਹਾ ਵੇਖ ਲਓ ਭਾਈਜਾਨ ओके I didn't do nothing लो जी यार मेरी आई जान लव यू ओके मनसिया ओके मैं नहीं मेरी जान मैं पिज़्ज़ा खा ओके ओके बस एक बारी ਤੁਸੀਂ ਕਹਾ respect पेट थैंक यू सो मच जी शुक्र है चलो यार अगले बंदे का काम चल गया बेटा ना हां निकली बाहर पिज़्ज़ा खाएंगे पिज़्ज़ा खाएं पिज़्ज़ा कौन है जनाब कोई भी नहीं यार बाहर खलोते ने पिट्टू और पट्टी सारे ठीक है
ਓਏ ਉਹ ਇੱਥੇ ਕੁੜੀ ਵਿਚਾਰੀ ਕੰਮ ਕਰਦੀ ਤੂੰ ਤਸਵੀਰ ਖਿਚਾਉਣ ਆਈ ਸੀ ਤੁਸੀਂ ਜਿਹੜਾ ਨਾ ਪੀਜ਼ਾ ਖਾ ਲਈਏ ਇਹਨਾਂ ਸਾਨੂੰ ਕੋਈ ਸ਼ੈ ਨਹੀਂ ਜੇ ਬਚਣ ਦੇਣੀ ਠੀਕ ਹੈ ਇਹਨਾਂ ਉਡਾਸ਼ਨ ਨਹੀਂ ਜਾ ਰਹੀ ਸ਼ੈ ਹਰ ਸ਼ੈ